सारिया पार्टियां के बंदे आए, आम आदमी पार्टी के भी स्पीकर साहब आए, कांग्रेस पार्टी वालों भी वो आए, खेरा साहब जो चलो होर बंदे भी सारे आए, मैं भी आया। शुरुआती तौर के उत्ते भी जो संविधान सीगा वो फैडरल करैक्टर तो थोड़ा कमज़ोर सी, कम्यूनिटी बेस्ड डिमांड बना दें वो उन्होंने सूट कर दी है, क्योंकि वह कहते जी ये तो जी उन्होंने सिखा की डिमांड है जी। लेकिन फिर वो जिहड़ा जिदा बाकी सूबों के है उसे जमीन नहीं खरीद सकता होर जो शर्त ने वो सारिया वो भी पूरी करे। अच्छा उन्होंने जोड़ा ना दिता हुआ उन्होंने स्टेट्स में दिता हुआ स्पैशल पावर स्पैशल स्टेटस स्पैशल वो स्पैशल स्टेटस पंजाब क्यों नहीं दिता जा सकता। ये लड़ाई है ना इनू पंजाब स्पैसीफिक या सिख स्पैसीफिक बनाने की बजाय जिन्या भी ताकत हिंदुस्तान के इस काम लड़ रही ना उन्होंने एक झंडे सिठा किठा 370 का जोड़ा कश्मीर को की फायदा हो रहा है उस जो दिल करता सरकार तोड़ देंगे जो दिन जिन्होंने दिल करता मुख्यमंत्री बना दे भी कोई लद्दाख वाले कहें भी साडा भी एक सूबा अलग हो तो असी पंजाबी उन्होंने किवें विरोध कर सकते हैं। ग्रंथ साहब के दिते गुरु नानक साहब के जीवन के उन्होंने डायलॉग को लैके संघी ढांचे की खूबसूरती बैन तुसी देश के चुनौतियां मानते हो भी आ चुनौतियां मुख्य चुनौतियां हैं पूंजीवाद वो पैर इन्ना फैल गया है कि सारिया सरकार से उन्होंने गलबा हो चुका है तो वह सारिया पॉलिसिया बनाने लग पाए तो सियासत जी दूषणबाजी तक महदूद रह गई है डायलॉग जो कितना कितने खत्म हो गया। सत श्री अकाल जी द अनम्यूट देख रहे हो तुसी मैं जगजीत सिंह पंजोली चंडीगढ़ दे विच अज एक सैमीनार होया फैडरलिज्म ते कि संघी ढांचा दियां चुनौतियां की ने ते उहदे विच संभावनावां की हैगियां ने। सो संघी ढांचा अपने आप दे विच देश की मजबूती का प्रतीक हुंदा है, देश दे लई संघी ढांचे का मजबूत होना बहुत जरूरी है। सो संघी ढांचे दे बारे गलबात करांगे साडे नाल सियासी टिप्पणीकार हरचरण सिंह बैंस ने, गलबात करदे आं। बैंस साहब तुसी किवें देखदे हो अज सैमीनार दा हिस्सा बणे हो, संघी ढांचे की खूबसूरती की है? नहीं सब तो पहला तो इस सैमीनार की खूबसूरती बहुत प्यारी है कि फैडरल नेचर का ही एक तरह का सैमीनार से। देखो सारिया पार्टिया के बंदे आए, आम आदमी पार्टी के भी स्पीकर साहब आए, कांग्रेस पार्टी वालों भी वो आए, खेरा साहब जो चलो होर बंदे भी सारे आए, मैं भी आया। तो सब तो वड्डी गल तो है कि जी फैडरलिज्म की आप गल कर रहे थे सिंबलाइज हो रही थी इस सैमीनार च आप उन्होंने पार्टीसपेशन राही, एक तो यह सी। दूसरा यह देखो जो अपना देश की आप गल करते हैं देश के इस गल बारे तो कोई दो राय नहीं है कि फैडरल तो बिना यह कोई होर तरीका ही नहीं चला का। लेकिन देखना सिर्फ यह है भी एक सिर्फ लिप सर्विस की जा रही है भी जवानी गुलामी आप कहने फैडरल ढांचा, लेकिन दूजे पासे काम जिन्हों की भी सरकार बनती है वो दूजे पासे ले जाते हैं। तो इदा के कई संविधान के भी तरमीम हुई शुरुआती तौर के उत्ते भी जो संविधान सेगा वो फैडरल करैक्टर तो थोड़ा कमज़ोर सी, मैं समझदा मतलब फैडरल करैक्टर का कमज़ोर सी, उन्होंने होर मजबूत करने की लोड़ सी। लेकिन हो गया उल्ट कि वह जिहड़ा सीगा उन्होंने भी सगों होर डायल्यूट करता। सो ये जिहड़ियां विचारां अज होईयां होए होईयां कि कल्ले देखो पता की हुंदा कि कई बार असी कम्यूनिटी बेस्ड डिमांड बना दें वो उन्होंने सूट करती है, क्योंकि वह कहते जी ये तो जी उन्होंने सिखा की डिमांड है जी। तो जिहड़ी असल दे विच डिमांड सारे मुल्क की है, ठीक है ना जी। तो मैं असी एक तो यह गल की भी जिदा हुण नागालैंड है उत्थे 371 ए लागू होंदी है, जिहड़े बहुत सारे एरिया है उत्थे पार्लीमेंट का एक्ट लागू भी नहीं हो सकता। नहीं 370 कश्मीर की गल करते ना, उस तो कितने वध 371 दे विच है। तो असी अच्छा उही कई प्रोविजन आदि गुजरात महाराष्ट्र भी लागू होंदिया ने, होर स्टेटा भी लागू होंदिया ने, आंध्र भी लागू होंदिया ने। असी ये क्यों नहीं कहते कि वह पंजाब भी लागू करो, मसलन कि उत्थे जाके तुसी जमीन नहीं खरीद सकते, उत्थे तुसी वोटर नहीं बन सकते। ये सारिया गल्लां जिहड़ियां असीं कहिंदे जिहड़े जिन्हें भी पंजाब जाके इनवैसट करना जी सदके करे, वधिया गल है, जिन्हें कम करना वह भी आके करे। लेकिन फिर वो जिहड़ा जिदा बाकी सूबों के है भी उत्थे जमीन नहीं खरीद सकता जां होर जिहड़ियां शर्तां ने वो सारिया वो भी पूरी करे। अच्छा उन्होंने जिहड़ा ना दिता हुआ उन्होंने स्टेट्स में दिता हुआ स्पैशल पावर स्पैशल स्टेटस स्पैशल वो स्पैशल स्टेटस पंजाब को क्यों नहीं दिता जा सकता? पंजाब का तो हक ही बहुत ज़्यादा बनता क्योंकि सब तो वध सफर किया आप। तो अस एक कंसेंसस यह बनया भी जी लड़ाई है ना इनू पंजाब स्पैसीफिक या सिख स्पैसीफिक बनाने की बजाय जिन्या भी ताकत हिंदुस्तान के इस काम लड़ रही ना उन्होंने एक झंडे सिठा किठा करो। 370 वाली जी गल चली सी 370 बारी बारी बहुत सारे बुलारिया ने उत्थे दस्या भी 370 एवें है, पर तुसी वक्रे तरीके नाल डिफाइन किया? नहीं मैं वह इदा समझदा कि पहली गल तो 370 का जोड़ा कश्मीर को की फायदा हो रहा है
ਉੱਥੇ ਜਦੋਂ ਦਿਲ ਕਰਦਾ ਸਰਕਾਰ ਤੋੜ ਦਿੰਦੇ ਸੀ, ਜਦੋਂ ਦਿਨ ਜਿਹਨੂੰ ਦਿਲ ਕਰਦਾ ਮੁੱਖ ਮੰਤਰੀ ਬਣਾਉਂਦੇ ਆ, ਤਾਂ 370 ਇੱਕ ਤਰ੍ਹਾਂ ਦਾ ਲਿਪ ਸਰਵਿਸ ਹੀ ਸੀਗੀ। ਅਤੇ ਜਾਂ ਤਾਂ ਉਹੀ ਅਸੀਂ ਕਹਿੰਦੇ ਉਹਨੂੰ ਜੈਨੂਇਨ ਬਣਾਓ, ਠੀਕ ਹੈ ਨਾ, ਜਾਂ ਫਿਰ ਅਸੀਂ ਪੰਜਾਬ ਕਿਉਂ 370 ਨੂੰ ਸਪੋਰਟ ਕਰੇ ਪੰਜਾਬ, ਜਾਂ ਤਾਂ ਇਹ ਕਹੇ ਵੀ ਸਾਨੂੰ ਵੀ 370 ਦਿਓ, ਬਜਾਏ ਇਹਦੇ ਕਿ ਉਹਨਾਂ ਦੀ ਕਿਉਂ ਹਟਾਈ, ਅਸੀਂ ਜਾਂ ਤਾਂ ਇਹ ਕਹੀਏ ਵੀ ਸਾਨੂੰ ਵੀ ਦਿਓ, ਬਾਕੀ ਸੂਬਿਆਂ ਨੂੰ ਵੀ ਦਿਓ, ਠੀਕ ਹੈ ਨਾ। ਮੰਗ ਤਾਂ ਇਹ ਚਾਹੀਦੀ ਹੈ, ਅਸੀਂ ਉਲਟ ਕਰਤੀ ਵੀ ਜੀ ਤੁਸੀਂ ਉਹਨਾਂ ਦਾ ਕਿਉਂ ਹਟਾਇਆ, ਸਾਡੀ ਗੱਲ ਹੀ ਨਹੀਂ, ਮਤਲਬ ਪੰਜਾਬ ਦੀ ਗੱਲ ਹੀ ਨਹੀਂ, ਹੈ ਨਾ। ਅੱਛਾ, ਉਹਦੇ ਵਿੱਚ ਵੀ ਕੀ ਹੈ ਕਿ ਜੇ ਲੱਦਾਖ ਵਾਲੇ, ਜਿੱਦਾਂ ਆਪਾਂ ਪੰਜਾਬੀ ਸੂਬਾ ਮੰਗਿਆ, ਜੇ ਲੱਦਾਖ ਵਾਲੇ ਇੱਕ ਅਲੱਗ ਸਟੇਟ ਮੰਗਦੇ ਆ, ਆਪਾਂ ਅਕਾਲੀ ਦਲ ਜਾਂ ਪੰਜਾਬ ਵਾਲੇ ਬੰਦੇ ਉਹਨੂੰ ਕਿਵੇਂ ਅਪੋਜ਼ ਕਰ ਸਕਦੇ ਆ, ਜਿਹਨੂੰ ਜਦ ਸਾਡੀ ਆਪਦੀ ਇਹ ਡਿਮਾਂਡ ਰਹੀ ਹੈ ਕਿ ਸਾਡਾ ਅਲੱਗ ਸੂਬਾ ਜਿਹੜਾ ਆਪਣੇ ਹਿਸਾਬ ਨਾਲ ਪੰਜਾਬੀ ਬੋਲੀ ਦੇ ਹਿਸਾਬ ਨਾਲ ਬਣਾਇਆ ਜਾਏ, ਤਾਂ ਉਹ ਬਣਿਆ ਤਾਂ ਘੱਟ ਬਣਿਆ ਵੱਧ ਬਣਿਆ, ਲੇਕਿਨ ਉਹ ਗੱਲ ਤਾਂ ਮੰਨੀ ਗਈ, ਉਹ ਇਨਜਸਟਿਸ ਹੋਇਆ ਉਹਦੇ ਲਈ, ਅਲੱਗ ਲੜਾਈ ਹੈ ਇੱਕ। ਲੇਕਿਨ ਜੇ ਉੱਥੇ ਵੀ ਕੋਈ ਲੱਦਾਖ ਵਾਲੇ ਕਹਿੰਦੇ ਆ ਵੀ ਸਾਡਾ ਵੀ ਸੂਬਾ ਅਲੱਗ ਹੋਵੇ, ਤਾਂ ਅਸੀਂ ਪੰਜਾਬੀ ਉਹਨੂੰ ਕਿਵੇਂ ਵਿਰੋਧ ਕਰ ਸਕਦੇ ਹਾਂ, ਇਹ ਮੇਰੀ ਇੱਕ ਪੁਆਇੰਟ ਸੀਗਾ। ਲੇਕਿਨ ਮੈਂ ਹਜੇ ਵੀ ਇਹ ਕਹਿੰਦਾ ਵੀ 371 370 ਕਈਆਂ ਸੂਬਿਆਂ 'ਤੇ ਲਾਗੂ ਹੋਇਆ, 370 ਦੀਆਂ ਕੁਛ ਧਾਰਾਵਾਂ ਇਕੱਲੇ ਕਸ਼ਮੀਰ 'ਤੇ ਲਾਗੂ ਹੋਈਆਂ, ਉਹੀ ਜਿਹੜੀਆਂ ਮਤਲਬ ਬਾਕੀ ਦੀਆਂ ਧਾਰਾਵਾਂ 371 ਵਗੈਰਾ 'ਤੇ ਹੋਰ ਲਾਗੂ ਹੋਈਆਂ, ਜਾਂ ਨਾਗਾਲੈਂਡ ਦੀ ਤੁਹਾਨੂੰ ਮੈਂ ਦੱਸ ਰਿਹਾ, ਨਾਗਾਲੈਂਡ ਵਾਲੇ ਜਿਹੜੀ ਸਰਕਾਰ ਨੇ, ਨਾਗਾਲੈਂਡ ਦੇ ਉੱਤੇ ਕਈ ਕਾਨੂੰਨ ਐਸੇ ਨੇ, 4 ਜਾਂ 5 ਕਾਨੂੰਨ ਮੇਨ, ਜਿਹ 'ਚ ਇੱਕ ਲਾਅ ਐਂਡ ਆਰਡਰ ਵੀ ਹੈ, ਕ੍ਰਾਈਮ ਵੀ ਹੈ, ਉਹਦੇ 'ਤੇ ਸੈਂਟਰ ਦੇ ਬਣੇ ਹੋਏ ਐਕਟ, ਯਾਨੀ ਪਾਰਲੀਮੈਂਟ ਦੇ ਐਕਟ ਲਾਗੂ ਹੀ ਨਹੀਂ ਹੋ ਸਕਦੇ ਜਦ ਤੱਕ ਇਹ ਸਟੇਟ ਅਸੈਂਬਲੀ ਉੱਥੇ ਦੀ ਨਾ ਕਹੇ, ਉਹ ਪੰਜਾਬ 'ਚ ਕਿਉਂ ਨਹੀਂ ਹੋ ਸਕਦਾ। ਸੋ ਮੈਂ ਕਹਿੰਦਾ ਵੀ ਬਜਾਏ ਇਹਦੇ ਕਿ ਇੱਦਾਂ ਲਾਈਏ ਵੀ ਪੰਜਾਬ ਪਤਾ ਨਹੀਂ ਕੋਈ ਅਲੱਗ ਚੀਜ਼ ਮੰਗ ਰਿਹਾ, ਆਪਾਂ ਇਹ ਲਾਈਏ ਵੀ ਜਿਹੜੀਆਂ ਚੀਜ਼ਾਂ ਤੁਸੀਂ ਬਾਕੀ ਸੂਬਿਆਂ ਨੂੰ ਦਿੱਤੀਆਂ ਸਾਨੂੰ ਕਿਉਂ ਨਹੀਂ ਦੇ ਰਹੇ, ਸਮਝੇ ਨਾ। ਸੋ ਉਹ ਮੰਗ ਨੂੰ, ਅੱਛਾ ਉਹੀ ਮੰਗਾਂ ਜਿਹੜੀਆਂ ਨੇ ਉਹ ਤਾਮਿਲਨਾਡੂ ਵੀ ਕਰ ਰਿਹਾ, ਉਹੀ ਬੰਗਾਲ ਵੀ ਕਰ ਰਿਹਾ, ਉਹੀ ਆਂਧਰਾ ਵੀ ਕਰ ਰਿਹਾ। ਜਦੋਂ ਆਪ ਇਕੱਲੇ ਹੋ ਕੇ ਨਿਕਲਦੇ ਹਾਂ ਤਾਂ ਫਿਰ ਆਪਾਂ ਸੈਪਰੇਟ ਹੋ ਜਾਂਦੇ ਹਾਂ, ਸਾਡੀ ਕਮਜ਼ੋਰ ਹੋ ਜਾਂਦੇ ਹਾਂ। ਉਹ ਜਿਹੜੇ ਬੰਦੇ ਤੁਹਾਡੀ ਹੀ ਗੱਲ ਕਰ ਰਹੇ ਆ ਉਹਨੂੰ ਨਾਲ ਲੈ ਲਓ, ਠੀਕ ਹੈ ਨਾ। ਇਹ ਗੱਲ ਤੁਸੀਂ ਜਦੋਂ ਆਪਣੀ ਗੱਲ ਰੱਖ ਰਹੇ ਸੀਗੇ ਤਾਂ ਤੁਸੀਂ ਬਹੁਤ ਸਾਰੇ ਹਵਾਲੇ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਦਿੱਤੇ, ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਵਿੱਚੋਂ ਉਹਨਾਂ ਦੇ ਡਾਇਲੋਗ ਨੂੰ ਲੈ ਕੇ ਸੰਗੀ ਢਾਂਚੇ ਦੀ ਖੂਬਸੂਰਤੀ ਬਿਆਨ ਕੀਤੀ। ਨਹੀਂ, ਮੈਂ ਉਹਦੇ 'ਚ ਇਹ ਸਮਝਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਨੇ ਉਹਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਹੜੀਆਂ ਇੰਡੀਵਿਜੁਅਲ ਫਰੀਡਮ ਦੀ ਆਜ਼ਾਦੀ ਦੀ ਗੱਲ ਕੀਤੀ ਗਈ ਆ, ਇਨਸਾਨ ਦੀ ਰੂਹ ਦੀ ਆਜ਼ਾਦੀ ਦੀ ਗੱਲ ਕੀਤੀ ਗਈ ਆ, ਉਹ ਅਸਲ 'ਚ ਬੇਸ ਹੋਆ ਫੈਡਰਲਿਜ਼ਮ ਦਾ, ਯਾਨੀ ਕਿ ਪਾਵਰ ਉੱਪਰੋਂ ਥੱਲੇ ਨੂੰ, ਜਿਹੜੀ ਥੱਲਿਓਂ ਪਾਵਰ ਜਿਹੜੀ ਹੋਣੀ ਚਾਹੀਦੀ ਹੈ, ਅਤੇ ਇਨਸਾਨ ਜਾਗੇ, ਯਾਨੀ ਇਹ ਮਨ ਤੂੰ ਜੋਤ ਸਰੂਪ ਹੈ, ਤੂੰ ਹੀ ਜਾਗ, ਹੈ ਨਾ, ਆਪਣਾ ਰੂਪ ਪਛਾਣ, ਤੂੰ ਨਹੀਂ ਜਾਗੇਗਾ ਆਪਾਂ ਪੜ੍ਹਾਂ ਲਿਖਾਂਗੇ ਨਹੀਂ, ਆਪਾਂ ਗਿਆਨ ਨਹੀਂ ਹਾਸਲ ਕਰਾਂਗੇ, ਆਪਾਂ ਸਿਰਫ ਇਹੀ ਕਹੀ ਜਾਵਾਂਗੇ ਸਰਕਾਰਾਂ ਉਹ ਕਰਨ ਸਕ। ਜਦ ਤੱਕ ਦੇਖੋ, ਜਦ ਤੱਕ ਲੋਕ ਨਹੀਂ ਜਾਗਦੇ, ਜਦ ਤੱਕ ਜਨਤਾ ਨਹੀਂ ਜਾਗਦੀ, ਇਨਸਾਨ ਨਹੀਂ ਜਾਗਦਾ, ਸਮਾਜ ਹੁੰਦਾ ਕੀ ਹੈ, ਸਮਾਜ ਨੂੰ ਕਿਹਨੇ ਬਦਲਣਾ, ਲੋਕਾਂ ਨੇ ਬਦਲਣਾ ਹੁੰਦਾ, ਹੈ ਨਾ। ਤਾਂ ਮੈਂ ਉਹ ਕਹਿੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਤੋਂ ਵਧੀਆ ਇਹ ਮੈਸੇਜ ਦਿੰਦੇ ਆ ਵੀ ਤੂੰ ਆਪਣੇ ਆਪ ਨੂੰ ਜਗਾ, ਉਹ ਤੁਸੀਂ ਆਪਣੇ ਆਪ ਨੂੰ ਜਗਾਓ, ਤੁਸੀਂ ਬਜਾਏ ਇਹਦੇ ਕਿ ਉਹਦਾ ਨੁਕਸ ਕੱਢ, ਉਹਦਾ ਨੁਕਸ ਕੱਢ, ਇਹਦੀ ਗੱਲ ਨਹੀਂ ਸੁਣਨੀ, ਉਹਦੀ ਨਹੀਂ ਸੁਣਨੀ, ਜਿਹੜਾ ਸੁਣਨਾ ਉਹਦਾ ਗਾਟਾ ਲਾ ਦਾਂਗੇ, ਉਹਦੇ ਬਜਾਏ ਜੋ ਗੁਰੂ ਮਹਾਰਾਜ ਨੇ ਸਾਨੂੰ ਗੱਲ ਸਿਖਾਈ ਹੈ ਵੀ ਹਰੇਕ ਨੂੰ ਪ੍ਰਸ਼ਨ ਕਰੋ, ਹਰੇਕ ਦਾ ਪ੍ਰਸ਼ਨ ਸੁਣੋ, ਕਿਛ ਸੁਣੀਆ ਕੁਛ ਕਹੀ ਹੈ, ਹੈਂ, ਤਾਂ ਉਹ ਗੱਲ ਕਰੋ, ਹੈ ਨਾ। ਤੁਸੀਂ ਜਿਹੜੀ ਸਾਡੇ ਵਿਰੁੱਧ ਵੀ ਗੱਲ ਕਰਦਾ ਉਹਨੂੰ ਵੀ ਸੁਣੋ, ਉਹਦਾ ਜਵਾਬ ਦਿਓ, ਰੋਸ ਨਾ ਕੀਜਾ, ਉੱਤਰ ਦੀਜਾ, ਹਰੇਕ ਦਾ ਡਾਇਲੋਗ ਚਲਾਓ, ਫੈਡਰਲਿਜ਼ਮ ਉੱਤੇ ਵੀ ਡਾਇਲੋਗ ਚਲਾਓ, ਜਿੱਥੇ ਸਾਡੀਆਂ ਕਮੀਆਂ ਕੋਈ ਪੁਆਇੰਟ ਆਊਟ ਕਰਦਾ ਸੁਣੋ, ਸੁਣ ਕੇ ਉਹਦਾ ਜੋ ਤੁਹਾਨੂੰ ਸਹੀ ਜਵਾਬ ਲੱਗਦਾ ਉਹ ਦਿਓ, ਜੇ ਤੁਹਾਨੂੰ ਲੱਗਦਾ ਉਹਦੀ ਗੱਲ 'ਚ ਕੋਈ ਗੱਲ ਵਧੀਆ ਸਾਨੂੰ ਲੈਣ ਨੂੰ ਮਿਲ ਸਕਦੀ ਹੈ, ਲੈ ਲਓ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੰਦੇਸ਼ ਹੈ। ਗੁਰੂ ਮਹਾਰਾਜ ਨੇ ਕਿੱਥੇ ਕਿੱਥੇ ਗਏ ਨੇ, ਜਿਹਨੂੰ ਮੱਕੇ ਗਏ ਨੇ ਉੱਥੇ ਉਹਨਾਂ ਦੀ ਗੱਲ ਸੁਣੀ ਗਈ, ਜਗਨਨਾਥ ਉੱਥੇ ਉਹਨਾਂ ਨੂੰ ਇਹ ਥੋੜ੍ਹੇ ਕਿਹਾ ਵੀ ਜਾਓ, ਉਹਨਾਂ ਦੀ ਗੱਲ ਸੁਣੀ ਗਈ। ਜਗਨਨਾਥਪੁਰੀ ਗਏ, ਜਗਨਨਾਥਪੁਰੀ ਨੇ ਇਹ ਤਾਂ ਨਹੀਂ ਕਿਹਾ ਵੀ ਜਾਓ, ਉਹਨਾਂ ਨੇ ਗੱਲ ਸੁਣੀ। ਜੇ ਸਕੂਲ ਵੀ ਉਹਨਾਂ ਦੇ ਟੀਚਰ ਨੇ, ਮੈਂ ਐਗਜ਼ਾਮਪਲ ਦੇ ਰਿਹਾ ਸੀਗਾ ਵੀ ਜੇ ਉਹਨਾਂ ਦੇ ਟੀਚਰ ਨੇ ਵੀ, ਟੀਚਰ ਨੂੰ ਵੀ ਗੁਰੂ ਸਾਹਿਬ ਨੇ ਆਪਣੇ ਜਿਹੜਾ ਅਧਿਆਪਕ ਸੀ ਉਹਨਾਂ ਦਾ, ਉਹਨੂੰ ਕਿਹਾ ਆਪਣੇ ਜਿਹੜਾ ਉਹਨਾਂ ਦਾ ਕੀ ਆਪਾਂ ਕਹਿੰਦੇ ਹੁੰਦੇ, ਹਾਂ, ਅਤੇ ਉਹਨੂੰ ਗੁਰੂ ਸਾਹਿਬ ਨੇ ਕਿਹਾ ਵੀ ਨਹੀਂ ਮੈਨੂੰ ਇਹ ਪੜ੍ਹਾਈ ਨਹੀਂ, ਮੈਨੂੰ ਤਾਂ ਆਹ ਪੜ੍ਹਾਈ ਚਾਹੀਦੀ ਹੈ। ਤਾਂ ਉਹ ਬੰਦੇ ਨੇ ਥੋੜ੍ਹੇ ਕਿਹਾ ਵੀ ਤੁਸੀਂ ਗਲਤ ਕਹਿ ਰਹੇ ਹਾਂ, ਉਹ ਬੰਦਾ ਮਾਂ ਫੜ ਕੇ ਘਰ ਲੈ ਆਇਆ, ਘਰ ਲਿਆ ਕੇ ਆਪਣੇ ਉਹਨਾਂ ਦੇ ਬਾਪ ਨੂੰ ਕਿਹਾ ਵੀ ਇਹ ਬੱਚਾ ਮੇਰੇ ਤੋਂ ਅੱਗੇ ਆ। ਇਹ ਗੱਲਾਂ ਅਸੀਂ ਕਿਉਂ, ਉਹ ਦੇਖੋ ਜਿਹੜਾ ਉਹਦਾ ਪਾਂਧਾ ਸੀ ਜਿਹਨੇ ਗੁਰੂ ਮਹਾਰਾਜ ਨੂੰ ਇੰਨਾ ਸਤਿਕਾਰ ਦਿੱਤਾ ਬਚਪਨ ਦੇ ਵਿੱਚ ਹੀ, ਕਿ ਉਹਨਾਂ ਦੇ ਬਾਪ ਦੇ ਕੋਲ ਲੈ ਆ ਵੀ ਬੱਚਾ ਮੇਰੇ ਤੋਂ ਅੱਗੇ ਆ, ਮੇਰੇ ਕੋਲ ਇਹਨੂੰ ਪੜ੍ਹਾਉਣ ਨੂੰ ਕੁਛ ਨਹੀਂ। ਆਪਾਂ ਸਿੱਖਦੇ ਕਿਉਂ ਨਹੀਂ ਵੀ ਜਿਹੜਾ ਸਭ ਤੋਂ ਵਧੀਆ ਗੱਲ ਕਰੇ ਉਹਦੀ ਉਮਰ ਕੋਈ ਵੀ ਹੋਵੇ, ਅਸੀਂ ਉਹਨੂੰ ਉਹ ਸਤਿਕਾਰ ਉਹਦੀ ਗੱਲ ਸੁਣੀਏ, ਜਿੱਦਾਂ ਗੁਰੂ ਸਾਹਿਬ ਦੀ ਸੁਣੀ ਗਈ, ਆਪਾਂ ਜਿਹਨਾਂ ਬੰਦਿਆਂ ਨੇ ਸੁਣੀ ਉਹਨਾਂ ਵੀ ਸਤਿਕਾਰ ਕਰੀਏ। ਗੁਰੂ ਸਾਹਿਬ ਦੀ ਗੱਲ ਤਾਂ ਸਿੱਗੀ ਵੱਡੀ, ਠੀਕ ਹੈ ਨਾ, ਲੇਕਿਨ ਜਿਹਨਾਂ ਨੇ ਸੁਣੀ ਉਹ ਵੀ ਸਮਾਜ ਦੇਖੋ ਕਿੱਦਾਂ ਦਾ ਸੀਗਾ। ਉੱਥੇ ਕਿਸੇ ਨੇ ਇਹ ਨਹੀਂ ਕਿਹਾ ਵੀ ਨਹੀਂ ਜੀ ਅਸੀਂ ਨਹੀਂ ਸੁਣਦੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਹੈ ਨਾ। ਜੋ ਅੱਜ ਕੱਲ੍ਹ ਹੋਇਆ ਵੀ ਜਿਹੜਾ ਤੁਹਾਡਾ ਨਹੀਂ ਸਹਿਮਤ ਉਹਨਾਂ ਸੋਧਾ ਲਾ ਦਾਂਗੇ, ਗੋਕਾਟਾ ਲਾ ਦਾਂਗੇ, ਇਹ ਗੱਲਾਂ ਜਿਹੜੀਆਂ ਨੇ ਇਹ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਨੁਕੂਲ ਨਹੀਂ ਹੈਗੀਆਂ।
जो उत्थे सैमीनार च गलबात चल रही थी तो उत्थे ये हैगा सी भी देश या विदेश सारे पासे वर्ल्ड ओवरऑल वर्ल्ड जिहड़ी आ गलबात कीती जा रही थी संघी ढांचे नूं लैके। तुसीं देश दे विच किहड़ियां चुनौतियां मानदे हो, वी आ चुनौतियां मुख्य चुनौतियां हैगी? देखो सब तो वड्डी चुनौती तो इक्को ही है कि मैं उत्थे भी गल कीती सी कि दुनिया दे विच जिहड़ा इसी आपां कहीए जिहनूं कैपिटलिज्म कहिंदे आ पूंजीवाद, ਉਹਦਾ ਪੈਰ ਇੰਨਾ ਫੈਲ ਗਿਆ ਆ ਕਿ ਸਾਰੀਆਂ ਸਰਕਾਰਾਂ 'ਤੇ ਉਹਨਾਂ ਦਾ ਗਲਬਾ ਹੋ ਚੁੱਕਾ ਆ ਅਤੇ ਉਹ ਸਾਰੀਆਂ ਪੋਲਿਸੀਆਂ ਉਹ ਬਣਾਉਣ ਲੱਗ ਪਏ ਆ ਅਤੇ ਉਹ ਪੋਲਿਸੀਆਂ ਦੇਖੋ ਉਹਨਾਂ ਨੂੰ ਤੋੜਨ ਦਾ ਇੱਕੋ ਤਰੀਕਾ ਆ ਕਿ ਪਾਵਰਸ ਡਿਸੈਂਟਰਲਾਈਜ਼ ਹੋਣ, ਠੀਕ ਹੈ ਨਾ। ਫੈਡਰਲਿਜ਼ਮ ਦੀ ਲੋੜ ਇਸ ਕਰਕੇ ਵੀ ਆ ਕਿ ਜਿਹੜਾ ਕੈਪੀਟਲਿਜ਼ਮ ਦਾ ਜਿਹੜਾ ਵਰਲਡ ਇਕਨੋਮਿਕ ਆਰਡਰ ਦੇ ਰਾਹੀਂ ਜਾਂ ਜਿਹੜੇ ਉਹ ਉਹਨਾਂ ਨੇ ਬਣਾਏ ਹੈਗੇ ਸਾਰੇ IMF ਵਗੈਰਾ ਦੇ ਰਾਹੀਂ ਜਿਹੜਾ ਕੰਟਰੋਲ ਕਰਤਾ ਦੁਨੀਆ ਦੀ ਸਾਰੀ ਇਕਾਨਮੀ ਨੂੰ ਕੰਟਰੋਲ ਕਰ ਰਿਹਾ, ਉੱਥੇ ਵੀ ਤੁਹਾਨੂੰ ਫੈਡਰਲਿਜ਼ਮ ਚਾਹੀਦੀ ਹੈ, ਉਹਨਾਂ ਤੋਂ ਵੀ ਆਜ਼ਾਦੀ ਚਾਹੀਦੀ ਹੈ ਤੁਹਾਨੂੰ। ਅਤੇ ਆਪਣੇ ਦੇਸ਼ ਦੀਆਂ ਜਿਹੜੀਆਂ ਸਰਕਾਰਾਂ ਉਹਨਾਂ ਤੋਂ ਵੀ ਜਿਹੜੀ ਹੈਗੀ ਪਾਵਰ ਚਾਹੀਦੀਆਂ ਥੱਲੇ ਨੂੰ ਲੈਣ ਵਾਸਤੇ, ਸਟੇਟਾਂ ਨੂੰ ਵੀ ਅੱਗੇ ਥੱਲੇ ਦੇਣੀਆਂ ਪੈਣਗੀਆਂ। ਸਟੇਟ ਕਹੇ ਮੈਂ ਪਾਵਰ ਲੈ ਲਈ ਲੇਕਿਨ ਮੈਂ ਜ਼ਿਲ੍ਹਾ ਪਰਿਸ਼ਦ ਨੂੰ ਨਹੀਂ ਦੇਣੀ, ਮੈਂ ਪੰਚਾਇਤ ਨੂੰ ਨਹੀਂ ਦੇਣੀ, ਪੰਚਾਇਤ ਨੂੰ ਨਹੀਂ ਦੇਣੀ, ਪੰਚਾਇਤ ਵਾਲਾ ਵੀ ਕਹੇ ਮੈਂ ਹੁਣ ਚੁਣਿਆ ਗਿਆ ਮੈਂ ਲੋਕਾਂ ਦੀ ਨਹੀਂ ਮੰਨਦਾ, ਥੱਲਿਓਂ ਚੱਲਣਾ ਪਏਗਾ ਇੰਡੀਵਿਜੁਅਲ ਤੋਂ। ਮੈਂ ਬਾਰ ਬਾਰ ਇਹ ਕਹਿ ਰਿਹਾ ਵੀ ਜਿਹੜੀ ਪਾਵਰ ਆ ਉਹ ਬੈਕ ਟੂ ਦੀ ਇੰਡੀਵਿਜੁਅਲ, ਜਾਣੀ ਇਨਸਾਨ ਨੂੰ, ਮਤਲਬ ਮਨ ਤੂੰ ਜੋਤ ਸਰੂਪ ਹੈ, ਬਸ ਤੂੰ ਹੀ ਰੱਬ ਦੇ ਬਰਾਬਰ ਆ, ਤੈਨੂੰ ਜੋਤ ਦਾ ਜੋਤ ਤੇਰੇ ਅੰਦਰ ਹੀ ਹੈ। ਜੇ ਆਪਾਂ ਇਹ ਗੱਲ ਆਪਣੇ ਅੰਦਰ ਬਣਾ ਲਾਂਗੇ ਫਿਰ ਸਾਨੂੰ ਇਹ ਸਮਝ ਆਏਗੀ ਸਾਡੀ ਪਾਵਰ ਕੀ ਹੈ। ਗੁਰੂ ਗ੍ਰੰਥ ਸਾਹਿਬ ਮੈਂ ਕਹਿੰਦਾ ਸਭ ਤੋਂ ਵੱਡਾ ਮੈਨੀਫੈਸਟੋ ਹਿਊਮੈਨਿਟੀ ਦੇ ਸਾਹਮਣੇ, ਇੱਕ ਮੈਨੀਫੈਸਟੋ ਸਪਿਰਚੁਅਲ ਵੀ ਸੋਸ਼ਲ ਵੀ ਹਰ ਤਰ੍ਹਾਂ ਦੇ ਨਾਲ ਉਹ ਹੈਗਾ, ਉੱਥੋਂ ਸਾਨੂੰ ਸੇਧ ਮਿਲਦੀ ਹੈ। ਅਸੀਂ ਉੱਥੋਂ ਵੀ ਸੇਧ ਗਲਤ ਲੈਂਦੇ, ਅਸੀਂ ਪੜ੍ਹਦੇ ਹੈ ਨਹੀਂ ਗੇ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਉਹਦੇ ਸੀਸ ਨਵਾਨੇ ਬਿਨਾਂ ਪੜ੍ਹੇ, ਇਸ ਗੱਲ ਨੂੰ ਤਾਂ ਰੋਕਿਆ ਸੀ ਉਹਨਾਂ ਨੇ, ਹੈ ਨਾ। ਉਹਨਾਂ ਨੇ ਕਿਹਾ ਸੀ ਵੀ ਜੇ ਗੁਰੂ ਮਹਾਰਾਜ ਦਾ ਸ਼ਬਦ ਹੈ ਕਿ ਜੇ ਤੁਸੀਂ ਇੱਦਾਂ ਕਰੋਗੇ ਨਾ ਤਾਂ ਵੇਦ ਕਿਤੇ ਪੜ੍ਹੇ ਤਾਂ ਕਿਆ ਗੁਣ, ਹੈ ਜੋ ਚੰਦਨ ਖਰ ਭਾਰਾ ਸੀ ਜਿਹੜੇ ਖੋਤੇ ਦੇ ਸਿਰ ਦੇ ਉੱਤੇ ਜੇ ਬੋਝ ਲੱਦ ਦਈਏ ਚੰਦਨ ਦਾ ਤਾਂ ਉਹਨੂੰ ਤਾਂ ਕੋਈ ਫਾਇਦਾ ਨਹੀਂ, ਠੀਕ ਹੈ ਨਾ। ਤਾਂ ਉਹਦੀ ਖੁਸ਼ਬੋ ਹੀ ਨਹੀਂ ਲੈਂਦਾ, ਹੈ ਨਾ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਖੁਸ਼ਬੋ ਹੀ ਨਹੀਂ ਲੈ ਰਹੇ ਅਸਲ ਦੇ ਵਿੱਚ। ਮੈਂ ਇਹ ਕਹਿ ਰਿਹਾ ਕਿ ਉਹ ਜਿਹੜਾ ਅੰਦਰ ਉਹਦੇ ਨੂਰ ਆ ਚਾਨਣ ਆ ਉਹ ਤੁਹਾਡਾ ਰਾਹ ਰੌਸ਼ਨ ਕਰੇ, ਹੈ ਨਾ। ਤੁਸੀਂ ਉਲਟ ਕਰ ਰਹੇ ਹੋ, ਤੁਸੀਂ ਉਹਨੂੰ ਪੜ੍ਹ ਨਹੀਂ ਰਹੇ, ਉਹਨੂੰ ਸਮਝ ਨਹੀਂ ਰਹੇ, ਉਹਦੇ ਹਿਸਾਬ ਨਾਲ ਕੰਮ ਤਾਂ ਬਿਲਕੁਲ ਹੀ ਨਹੀਂ ਕਰ ਰਹੇ। ਇੱਕ ਮੌਜੂਦਾ ਸਿਆਸਤ ਜਿਹੜੀ ਆ ਦੂਸ਼ਣਬਾਜ਼ੀ ਤੱਕ ਮਹਦੂਦ ਰਹਿ ਗਈ ਹੈ, ਡਾਇਲੋਗ ਜਿਹੜਾ ਕਿਤੇ ਨਾ ਕਿਤੇ ਖਤਮ ਹੋ ਗਿਆ, ਅੱਜ ਕਿਤੇ ਨਾ ਕਿਤੇ ਤੁਹਾਨੂੰ ਲੱਗਿਆ ਵੀ ਡਾਇਲੋਗ ਸ਼ੁਰੂ ਹੋਣ ਦੀ ਸੰਭਾਵਨਾ? ਮੈਨੂੰ ਮੈਂ ਤੁਹਾਨੂੰ ਸ਼ੁਰੂ 'ਚ ਵੀ ਗੱਲ ਕਹੀ ਹੈ ਕਿ ਮੈਨੂੰ ਇਸ ਸੈਮੀਨਾਰ ਦੀ ਸਭ ਤੋਂ ਵੱਡੀ ਖੂਬਸੂਰਤੀ ਹੀ ਇਹ ਲੱਗੀ ਕਿ ਇਹ ਫੈਡਰਲ ਆਪ ਸੀਗਾ, ਯਾਨੀ ਸਾਰੀਆਂ ਪਾਰਟੀਆਂ ਦੇ ਬੰਦੇ ਸੀ ਔਰ ਕੋਈ ਇੱਕ ਦੂਜੇ ਦੇ ਖਿਲਾਫ਼ ਨਹੀਂ ਬੋਲਿਆ, ਗੱਲ ਦੀ ਗੱਲ ਕੀਤੀ ਸਭ ਨੇ ਵੀ ਗੱਲ ਆ ਹੋਣੀ ਚਾਹੀਦੀ ਹੈ। ਕੋਈ ਦੇਖੋ ਆਮ ਆਦਮੀ ਪਾਰਟੀ ਵਾਲੇ ਸੀਗੇ ਉਹ ਅਕਾਲੀਆਂ ਦੇ ਖਿਲਾਫ਼ ਨਹੀਂ ਬੋਲੇ, ਅਕਾਲੀ ਕਾਂਗਰਸ ਦੇ ਖਿਲਾਫ਼ ਨਹੀਂ ਬੋਲੇ, ਕਾਂਗਰਸੀ ਦੋਨਾਂ ਦੇ ਖਿਲਾਫ਼ ਨਹੀਂ ਬੋਲੇ, ਗੱਲ ਦੀ ਗੱਲ ਕੀਤੀ। ਸਿਆਸਤ ਤਾਂ ਉਹੀ ਰਹਿ ਗਈ ਨਾ ਬਸ ਦੂਸ਼ਣਬਾਜ਼ੀ ਤੱਕ ਸੀਮਤ ਰਹਿ ਗਈ, ਉਹ ਗਲਤ ਆ ਨਾ, ਉਹ ਗਲਤ ਆ। ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਨਹੀਂ ਸਿਖਾਉਂਦੇ ਕਿ ਤੁਸੀਂ ਚਾਹੇ ਕਿਹਾ ਜਾਂਦਾ ਮੁੱਦਿਆਂ ਦੀ ਰਾਜਨੀਤੀ ਕਰੋ ਪਰ ਮੁੱਦੇ ਅਲੋਪ ਨੇ, ਮੁੱਦੇ ਨਹੀਂ। ਤੁਸੀਂ ਇਹ ਦੇਖਦੇ ਹੋ ਕਿ ਮੇਰੇ ਨਾਲ ਕੌਣ ਆ ਅਤੇ ਮੇਰੇ ਵਿਰੁੱਧ ਕੌਣ ਆ, ਤੁਸੀਂ ਇੱਦਾਂ ਗੱਲ ਕਰਨ ਲੱਗ ਪਏ। ਜਿਹੜੀ ਗੱਲ ਤੋਂ ਸਾਨੂੰ, ਮੈਂ ਵਾਰ ਵਾਰ ਕਹਿੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਾਨੂੰ ਇਸੇ ਗੱਲ ਤੋਂ ਰੋਕਿਆ ਸੀਗਾ, ਉਹਨਾਂ ਨੇ ਇਸ ਗੱਲ 'ਤੇ ਲਿਆਂਦੀ ਸੀ ਗੱਲ ਕਿ ਜਿਹੜੀ ਅਸਲੀਅਤ ਸੱਚ ਕੀ ਹੈ ਅਤੇ ਝੂਠ ਕੀ ਹੈ ਇਹਦਾ ਨਿਤਾਰਾ ਕਰੋ। ਬੰਦਾ ਕੌਣ ਹੈ ਇਹ ਨਹੀਂ, ਬੰਦਾ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਕੌਣ ਆ, ਇਹ ਮੈਟਰ ਨਹੀਂ ਕਰਦਾ। ਗੱਲ ਉਹਦੇ ਪੱਲੇ ਕੀ ਹੈ, ਸਾਰੂ ਸਮਾਜ ਦੀ ਸਿਰਜਣਾ ਹੁਣ ਕਿਵੇਂ ਹੋ ਸਕਦੀ ਹੈ ਤੁਸੀਂ? ਨਹੀਂ, ਮੈਂ ਤਾਂ ਉਹ ਸਮਝਦਾ ਵੀ ਜਦ ਤੱਕ ਇੰਡੀਵਿਜੁਅਲ ਦੀ ਇਨਲਾਈਟਨਮੈਂਟ 'ਤੇ ਆਪਾਂ ਜ਼ੋਰ ਨਹੀਂ ਦਿੰਦੇ, ਐਜੂਕੇਸ਼ਨ 'ਤੇ ਜ਼ੋਰ ਨਹੀਂ ਦਿੰਦੇ, ਗਿਆਨ 'ਤੇ ਜ਼ੋਰ ਨਹੀਂ ਦਿੰਦੇ, ਉਦ ਤੱਕ ਨਹੀਂ ਹੋ ਸਕਦੀ। ਮੈਂ ਤਾਂ ਹੀ ਕਹਿੰਦਾ ਵਾਰ ਵਾਰ ਕਿ ਸਾਰੀਆਂ ਗੱਲਾਂ ਦਾ ਹੱਲ ਗਿਆਨ ਆ, ਐਜੂਕੇਸ਼ਨ ਆ, ਬੰਦਿਆਂ ਨੂੰ ਅਵੇਅਰ ਕਰਨਾ, ਸਮਾਜ ਨੂੰ ਅਵੇਅਰ ਕਰਨਾ, ਇੰਡੀਵਿਜੁਅਲਸ ਨੂੰ ਇੰਪਾਵਰ ਕਰਨਾ। ਸੀਗੇ ਹਰਚਰਨ ਬੈਂਸ ਸਿਆਸੀ ਟਿੱਪਣੀਕਾਰ ਨੇ ਅਤੇ ਇਹਨਾਂ ਨਾਲ ਸੰਘੀ ਢਾਂਚੇ ਬਾਰੇ ਫੈਡਰਲਿਜ਼ਮ ਦੇ ਬਾਰੇ ਵਿਸਤਾਰਪੂਰਵਕ ਜਿਹੜੀ ਆ ਗੱਲਬਾਤ ਕੀਤੀ, ਇਹਨਾਂ ਨੇ ਦੱਸਿਆ ਕਿ ਉਹਦੀ ਖੂਬਸੂਰਤੀ ਕੀ ਹੈ ਅਤੇ ਚੁਣੌਤੀਆਂ ਕੀ ਨੇ ਅਤੇ ਕਿਵੇਂ ਇੱਕ ਉਸਾਰੂ ਸਮਾਜ ਦੀ ਜਿਹੜੀ ਹੈ ਉਹ ਸਿਰਜਣਾ ਕੀਤੀ ਜਾ ਸਕਦੀ ਹੈ। ਫਿਲਹਾਲ ਤੁਸੀਂ ਜੁੜੇ ਰਹੋ ਦਾ ਅਨਮਿਊਟ ਦੇ ਨਾਲ, ਮੈਨੂੰ ਦਿਓ ਇਜਾਜ਼ਤ, ਮੇਰੇ ਸਹਿਯੋਗੀ ਗੁਰਸਿਮਰਨ ਦੇ ਨਾਲ ਜਗਜੀਤ ਸਿੰਘ ਪੰਜੋਲੀ, ਚੰਡੀਗੜ੍ਹ।